मैक्सिमम लोगों के हाथ के स्मार्टफोन्स ने, वो स्मार्टफोन नाल कर की रहे हैं, हाउ मच प्रोडक्टिव दे आर। देखा जाए इंडिया 60% यंगस्टर ने, एंड मैक्सिमम यंगस्टर या तो कुड़िया मुंडे एक दूजे नूं वेख रहे हैं, उन्होंने टैग कर रहे हैं, टीज कर रहे हैं, कमेंट्स कर रहे हैं, लाइक कर रहे हैं, लेकिन कुछ वर्थवाइल नहीं कर रहे, आपका करियर नहीं बना रहे। भगत सिंह कहते थे कि पूर्ण स्वराज लेके आना, स्वराज तो मिल गया, पूर्ण स्वराज हजे तक नहीं मिले। असी एक एकता नहीं लैके आ पाए हजे तक, हर एक इंसान एक दूजे की टंगा वड्ढन नूं काम कर रहा, क्योंकि पैशन, प्रोफेशन, वोकेशन ते मिशन, ये चार पार्ट्स होंदे आ। जिस चीज़ से तुसी चंगे हो ते तुहानूं काम करना चंगा लगता है, वो थोड़ा पैशन है, एंड सोसाइटी साडा पैशन खत्म कर देंदी है। सत श्री अकाल जी। आप हमेशा ही दूसरों की जिंदगी तो बहुत ज्यादा प्रभावित होंगे, उन्हां दी सोशल मीडिया उत्ते आपां प्रोफाइल देखते हैं, फोटोआं देखते हैं, तो उन्हां तो सोचते हैं कि आपां भी इस तरह की जिंदगी जो है जीण दे हकदार हैं, पर उत्थे तक किवें पहुंचिए। इस वास्ते अज मैं उस शख्सियत नूं मिलाउण वाली हाँ कि अगर कहीए कि पहले इंटरव्यू मेरे वांग लेंदे से हन, लेकिन इन्हां दा पहला इंटरव्यू जिथे देण आए हैं तो लोगों नूं ओह दसण आए हैं कि इन्हां ने अपनी राह किवें बदली, तो इन्हां ने जद राह बदली ते इस राह विच जद पे हन ता किन्ना कमा रहे ने ते लोकां नूं किन्ना प्रभावित करे। सब तो गुरसेवक जी तुहाडा स्वागत है बाबूशाही दे। थैंक यू जी, थैंक यू सो मच। एंड यानी जिवें तुसीं कहा कि पहला मैं इंटरव्यू लैंदा सीगा ते हुण मैं इंटरव्यू दे रहा, दिस इज यू नो, मैं कहूंगा कि एक ट्रमेंडस चेंज है, एंड आई थिंक चेंज होना बहुत जरूरी है। एंड जब तुसीं कोई इहो जिहा काम करदे हो जिथे थोड़ा परपस है लाइफ का, एंड वो परपस जुड़ जाता थोड़े काम के नाल, एंड तुसी उन्हें पैशन के नाल करते हो, यू इवेंचुअली सक्सीड इन टू इट। मैं यही चाहना सीगा कि लाइफ से कुछ वड्डा किया जाए। देर इज़ अ सेइंग कि कहिंदे कि तुसी मिडिल क्लास फैमिली से बॉर्न होए हो, वो थोड़ी गलती नहीं है, लेकिन जे तुसी मिडिल क्लास दे विच यानी डाय कर रहे हो, दैट इज़ योर फॉल्ट। एंड मैं वो चेंज करना चाहता सी, एंड इवेंचुअली कुछ समय हो गया बिजनेस करते हुए, काफ़ी सारे वक्रे वक्रे प्रोफेशन से रहा, स्ट्रगल देखिया लाइफ से, बट इवेंचुअली रब ने मेहर की, एंड यानी आपकी लाइफ से अगे वधन का मौका मिले, लोगों को इंस्पायर करने का मौका मिले। अज के टाइम मेरे सोशल मीडिया से गुरसेवक जसल दे उत्ते बहुत सारे लोग कनैक्टेड है, लखा लोग कनैक्टेड है, एंड मेरा यही मोटिव है कि मैं मैक्सिमम लोगों नूं उन्हां दे पैशन दे नाल कनैक्ट कर सकां, ताकि वो सिर्फ एक फॉर्मल एजुकेशन नूं छड्ड के, कहिंदे ने 9 to 5 दे विच जाना है, नौकरी करनी है, पढ़ो लिखो नौकरी करो, उस तो बाहर कढ के उन्हां नूं मैं एक फाइनैंशियल एजुकेशन दे सकां, फाइनैंशियल फ्रीडम दे सकां, उन्हां नूं आपदी मनपसंद जिंदगी जीण दा एक मकसद दे सकां, ते उन्हां नूं प्लेटफॉर्म भी देवां कि वो मेरे नाल कनैक्ट हो के ते अगे वधन, भावें मेरी नॉलेज है, भावें मेरी एक्सपर्टीज है, भावें मेरे स्किल्स ने, वट एवर आई कैन डू फॉर द सोसाइटी, आई वुड लव टू डू इट। उंज आप पत्रकार, पिता पत्रकार, परिवार पत्रकारिता नाल संबंधित हैगा, की पत्रकारिता दा दौर जे है, पहले कहंदे सी पत्रकार जे ने ज्यादा कमाई नहीं कर सकते, आही रीजन है कि तुसी ए प्रोफेशन छड़ के किसी होर वल जाण दी कोशिश कीती, क्योंकि जिंदगी दे विच आराम, सुकून ते पैसा बहुत जरूरी है। जिहड़ी तुसी एंड विच गल बोली, आराम, सुकून, पैसा सब तो इंपॉर्टेंट है। काफ़ी लोग कहंदे है कि पैसा कुछ भी नहीं, लेकिन मैनूं लगदा है कि पैसा सब कुछ है, उस तो बिना भी कुछ नहीं। एंड जे तुसी यानी कहो कि सिर्फ पत्रकारिता की गल नहीं है, मैं आपके फादर नूं बहुत स्ट्रगल करते देखे है, इहो जे दिन भी देखे है कि सवेरे उठन तो पहला वो जॉब से चल जाते सी, सौन तो बाद आते, कई कई दिन, कई कई हफ्ते उन्होंने नहीं देखा, लेकिन मैं चाहता सीगा शुरुआत तो ही एक एम सीगा कि आपदा कुछ किया जाए। एंड ये जब तक मैं आपकी डिग्री की, मैं आपकी मास्टर्स की इकनोमिक्स से, उस टाइम तक अंडरस्टैंड हो गया सीगा कि जॉब सिर्फ पॉसिबल नहीं है, जॉब तो वध के कुछ करना पैना है। एंड जॉब के नाल नाल ही मैं लर्निंग्स लेनिया शुरू कीतियाँ, सीखना शुरू किया, नवी ऑपरचुनिटीज तलाश करनिया शुरू कीतियाँ, रिस्क बहुत लेते हैं लाइफ से। एंड इवेंचुअली यस, मैं यही कहूँगा कि हर एक इंसान दे ना आपदे उत्ते है, वह की करना चाहता है, वो कोल ऑपरचुनिटीज होंगे, रब सारे ऑपरचुनिटी देता, ग्रैब कौन कर रहा, विश्वास कौन कर रहा, ये उत्ते डिपेंड करता।
ਉਂਜ ਪੱਤਰਕਾਰ ਕਹਿੰਦੇ ਨੇ ਲੋਕਾਂ ਨੂੰ ਬਹੁਤ ਪ੍ਰਭਾਵਿਤ ਕਰਦੇ ਹਨ, ਆਪ ਬਹੁਤ ਪ੍ਰਭਾਵਿਤ ਹੁੰਦੇ ਦੂਸਰੀ ਸ਼ਖਸੀਅਤਾਂ ਤੋਂ। ਇੱਥੇ ਸਵਾਲ ਇਹ ਹੈ ਕਿ ਹੁਣ ਦਾ ਜੋ ਸਮਾਂ ਹੈਗਾ, ਕਿਉਂਕਿ ਤੁਹਾਡੇ ਆਪ ਦੇ ਪਿਤਾ ਫਾਦਰ ਜੋ ਹਨ ਪੱਤਰਕਾਰ ਦੀ ਕਰ ਰਹੇ ਸੀ, ਕਿਉਂਕਿ ਉਹ ਸਮਾਂ ਲੰਘ ਗਿਆ, ਹੁਣ ਪੱਤਰਕਾਰਿਤਾ ਸਾਰਥਿਕ ਨਹੀਂ ਰਹੀ ਹੈਗੀ, ਹੁਣ ਉਂਝ ਟੀਆਰਪੀ ਦੀ ਪੱਤਰਕਾਰਿਤਾ ਹੋ ਗਈ ਹੈ ਤੇ ਕਿਤੇ ਨਾ ਕਿਤੇ ਮਾਹੌਲ ਨੂੰ ਆਪਾਂ ਅਗਰ ਗੱਲ ਕਰੀਏ ਹਿਲਾ ਵੀ ਦਿੰਦੀ ਹੈ, ਲੋਕਾਂ ਦਾ ਮਾਈਂਡ ਵੀ ਚੇਂਜ ਕਰਦੀ। ਸੋਸ਼ਲ ਮੀਡੀਆ ਬਹੁਤ ਵੱਡਾ ਸਤੰਭ ਬਣ ਗਿਆ ਹੈ, ਪਹਿਲੇ ਪੱਤਰਕਾਰਿਤਾ ਸਤੰਭ ਹੁੰਦੀ ਸੀ, ਹੁਣ ਸੋਸ਼ਲ ਮੀਡੀਆ ਇਤਨਾ ਹਾਵੀ ਹੋ ਗਿਆ ਕਿ ਲੋਕਾਂ ਦਾ ਅਮਨ ਚੈਨ ਮਤਲਬ ਕੁਛ ਵੀ ਬਦਲ ਸਕਦਾ ਹੈ। ਜੇ ਦੇਖਿਆ ਜਾਵੇ ਤਾਂ ਮੈਕਸੀਮਮ ਲੋਕਾਂ ਦੇ ਹੱਥ ਦੇ ਵਿੱਚ ਸਮਾਰਟਫੋਨਸ ਨੇ, ਉਹ ਸਮਾਰਟਫੋਨ ਨਾਲ ਕਰ ਕੀ ਰਹੇ ਆ, ਹਾਊ ਮੱਚ ਪ੍ਰੋਡਕਟਿਵ ਦੇ ਆਰ। ਦੇਖਿਆ ਜਾਵੇ ਇੰਡੀਆ ਵਿੱਚ 60% ਯੰਗਸਟਰ ਨੇ, ਐਂਡ ਮੈਕਸੀਮਮ ਯੰਗਸਟਰ ਜਾਂ ਤਾਂ ਕੁੜੀਆਂ ਮੁੰਡੇ ਇੱਕ ਦੂਜੇ ਨੂੰ ਵੇਖ ਰਹੇ ਆ, ਉਹਨਾਂ ਨੂੰ ਟੈਗ ਕਰ ਰਿਹਾ, ਟੀਜ਼ ਕਰ ਰਿਹਾ, ਕਮੈਂਟਸ ਕਰ ਰਿਹਾ, ਲਾਈਕ ਕਰ ਰਿਹਾ, ਲੇਕਿਨ ਕੁਛ ਵਰਥਵਾਈਲ ਨਹੀਂ ਕਰ ਰਹੇ, ਆਪਦਾ ਕਰੀਅਰ ਨਹੀਂ ਬਣਾ ਰਹੇ। ਐਂਡ ਸੋਸ਼ਲ ਮੀਡੀਆ ਇੱਕ ਐਡਾ ਵੱਡਾ ਪਲੈਟਫਾਰਮ ਹੈ, ਮੈਨੂੰ ਲੱਗਦਾ ਅੱਜ ਦੇ ਟਾਈਮ 'ਚ ਹਰ ਇੱਕ ਵੱਡਾ ਮੀਡੀਆ ਹਾਊਸ ਸੋਸ਼ਲ ਮੀਡੀਆ 'ਤੇ ਆ ਗਿਆ, ਹਰ ਇੱਕ ਵੱਡੀ ਔਰਗਨਾਈਜੇਸ਼ਨ ਸੋਸ਼ਲ ਮੀਡੀਆ 'ਤੇ ਹੈ। ਯੂ ਨੇਮ ਐਨੀ ਬਿਗ ਔਰਗਨਾਈਜੇਸ਼ਨ, ਦੇ ਆਰ ਔਨ ਸੋਸ਼ਲ ਮੀਡੀਆ ਬਿਕਾਜ਼ ਦੇ ਨੋ ਦਾ ਪਾਵਰ ਆਫ ਸੋਸ਼ਲ ਮੀਡੀਆ। ਈਵਨ ਬਿਲ ਗੇਟਸ ਨੇ ਵੀ ਇਹ ਗੱਲ ਕਹਿਤੀ ਸੀ, ਜੇ ਤੁਸੀਂ ਆਪਦੇ ਬਿਜ਼ਨਸ ਨੂੰ ਔਨਲਾਈਨ ਨਹੀਂ ਲੈ ਕੇ ਆਓਗੇ, ਇੰਟਰਨੈਟ 'ਤੇ ਨਹੀਂ ਲੈ ਕੇ ਆਓਗੇ, ਯੂਅਰ ਬਿਜ਼ਨਸ ਇਜ਼ ਗੋਇੰਗ ਟੂ ਇਵੈਂਚੁਅਲੀ ਫੇਲ। ਐਂਡ ਇਹ ਇੱਕ ਫੈਕਟ ਹੈ, ਅਤੇ ਇੰਪੈਕਟ ਇੰਨਾ ਕੁ ਜ਼ਿਆਦਾ ਹੈਗਾ ਕਿ ਲੋਕ ਗਲਤ ਰਾਹ 'ਤੇ ਵੀ ਜਾਂਦੇ, ਅਤੇ ਬਸ ਅਸੀਂ ਇੰਨੀ ਕੁ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਇੱਕ ਸਹੀ ਰਸਤਾ ਦਿਖਾਈਏ ਅਤੇ ਉਹਨਾਂ ਨੂੰ ਅੱਗੇ ਲੈ ਕੇ ਜਾਈਏ। ਇੱਥੇ ਦਰਸ਼ਕਾਂ ਨੂੰ ਦੱਸ ਦਈਏ ਕਿ ਮੈਂ ਸੋਸ਼ਲ ਮੀਡੀਆ ਦੀ ਗੱਲ ਕਿਉਂ ਕੀਤੀ, ਪੱਤਰਕਾਰਿਤਾ ਦੀ ਗੱਲ ਕਿਉਂ ਕੀਤੀ ਕਿ ਜੋ ਸੋਸ਼ਲ ਮੀਡੀਆ ਲੋਕਾਂ ਨੂੰ ਇੱਕ ਅਲੱਗ ਰਾਹ 'ਤੇ ਪਾਉਂਦਾ ਹੈ, ਇੱਥੇ ਇਹ ਵੱਖਰੀ ਚੀਜ਼ ਕਰ ਰਹੇ ਨੇ ਅਤੇ ਲੋਕਾਂ ਨੂੰ ਨੌਜਵਾਨਾਂ ਨੂੰ ਪੈਸਾ ਕਮਾਉਣ ਦੀ ਰਾਹ ਦਿਖਾ ਰਹੇ ਨੇ। ਰਾਈਟ, ਕਿਤੇ ਨਾ ਕਿਤੇ ਇਹ ਨੀਡ ਆਫ ਐਨ ਆਰ ਹੈ ਤੁਹਾਨੂੰ ਆਪਦੇ ਬਿਜ਼ਨਸ ਨੂੰ। ਦੇਖੋ ਬਿਜ਼ਨਸ ਇੱਕ ਇਹੋ ਜਿਹੀ ਚੀਜ਼ ਹੈ ਦੈਟ ਐਵਰੀਬਡੀ ਵਾਂਟ, ਉਹ ਚਾਹੁੰਦੇ ਆ ਕਿ ਮੈਂ ਆਂਟਰਪਨੋਰ ਬਣਾ, ਬਿਜ਼ਨਸਮੈਨ ਜਬ ਬਣਾ, ਬਿਜ਼ਨਸ ਵਿਮੈਨ ਬਣਾ, ਐਂਡ ਪਲੈਟਫਾਰਮ ਤਾਂ ਸਾਰੇ ਲੱਭ ਰਹੇ ਆ, ਲੇਕਿਨ ਓਪਰਚੁਨਿਟੀਜ਼ ਕਿੰਨੀਆਂ? ਇੰਡੀਆ ਵਿੱਚ ਇੰਡਸਟਰੀਜ਼ ਹੈ ਨਹੀਂ, ਇੰਡੀਆ ਵਿੱਚ ਦੀ ਪਰ ਕੈਪੀਟਲ ਇਨਕਮ ਵੀ 1,20,000 ਹੈ ਸਾਲ ਦੀ। ਵਰਲਡ ਇਕਨੋਮਿਕ ਫੋਰਮ ਦੇ ਡਾਟਾ ਦੇ ਅਨੁਸਾਰ ਜੇ ਤੁਸੀਂ ਦੇਖੋਗੇ ਤਾਂ ਮੈਨੂੰ ਲੱਗਦਾ ਕਿ 19,500 ਇੱਕ ਐਵਰੇਜ ਇੰਡੀਅਨ ਦੀ ਸੈਲਰੀ ਹੈ, ਕਿਵੇਂ ਗੁਜ਼ਾਰਾ ਹੋਊਗਾ? ਐਂਡ ਜੇ ਉੱਥੇ ਸੋਸ਼ਲ ਮੀਡੀਆ 'ਤੇ ਤੁਸੀਂ ਗੱਲ ਕਰਦੇ ਹੋ ਤਾਂ ਇੱਕ ਈਜ਼ੀ ਬਿਜ਼ਨਸ, ਘੱਟ ਪੈਸੇ ਦੇ ਵਿੱਚ ਬਿਜ਼ਨਸ, ਐਂਡ ਇੱਕ ਇਫੈਕਟਿਵ ਬਿਜ਼ਨਸ ਕਿ ਤੁਸੀਂ ਮਾਸ ਤੱਕ ਪਹੁੰਚ ਸਕੋ। ਯੂ ਡੂ ਨੋਟ ਨੀਡ ਕਿ ਤੁਸੀਂ ਬਹੁਤ ਵੱਡੀ ਵੱਡੀ ਹੋਲਡਿੰਗਸ ਲਗਾਓ, ਬਹੁਤ ਵੱਡੇ ਯਾਨੀ ਇਨਵੈਸਟਮੈਂਟਸ ਕਰੋ, ਲੇਕਿਨ ਤੁਸੀਂ ਆਪਦੇ ਬਿਜ਼ਨਸ ਨੂੰ ਰਨ ਕਰ ਸਕਦੇ ਹੋ, ਤੁਸੀਂ ਵਰਡ ਆਫ ਮਾਊਥ ਐਡਵਰਟੀਜ਼ਮੈਂਟ ਨਾਲ ਤੁਸੀਂ ਕਿੰਨੇ ਲੋਕਾਂ ਤੱਕ ਪਹੁੰਚ ਸਕਦੇ ਹੋ, ਅਤੇ ਤੁਹਾਨੂੰ ਇੱਕ ਛੋਟੀ ਜਿਹੀ ਸਕਰੀਨ ਮਿਲ ਜਾਂਦੀ ਹੈ। ਮੈਂ ਕਹੂੰਗਾ ਮੇਰਾ ਛੋਟਾ ਜਿਹਾ ਇੱਕ ਟੈਲੀਵਿਜ਼ਨ ਹੈ, ਮੇਰਾ ਇੱਕ ਛੋਟਾ ਜਿਹਾ ਚੈਨਲ ਹੈ ਇੰਸਟਾਗ੍ਰਾਮ ਦੇ ਉੱਤੇ ਜਿਹਨੂੰ ਮੈਂ ਨਾਮ ਦਿੱਤਾ ਹੋਇਆ ਗੁਰਸੇਵਕ ਜੱਸਲ, ਰਾਈਟ, ਜਿੱਥੇ ਮੈਂ ਆਪਦੀ ਆਈਡੀਓਲੋਜੀ ਨੂੰ ਰੀਪ੍ਰਜੈਂਟ ਕਰਦਾ, ਮੇਰੀ ਆਈਡੀਓਲੋਜੀ ਨਾਲ ਜਿੰਨੇ ਲੋਕਾਂ ਨੂੰ ਟ੍ਰਾਂਸਫਰਮੇਸ਼ਨ ਮਿਲੀ ਮੈਂ ਉਹ ਉੱਥੇ ਰੀਪ੍ਰਜੈਂਟ ਕਰਦਾ, ਮੈਂ ਉੱਥੇ ਜੋ ਚੀਜ਼ਾਂ ਮੈਂ ਬਿਜ਼ਨਸ ਵਿੱਚ ਆ ਕੇ ਸਿੱਖੀਆਂ ਅਤੇ ਉਹਦੇ ਥਰੂ ਜੋ ਆਊਟਕਮ ਮਿਲੀ ਮੈਂ ਉਹ ਰੀਪ੍ਰਜੈਂਟ ਕਰਦਾ, ਐਂਡ ਜੇ ਉਹਦੇ ਨਾਲ ਮੈਂ ਕਈ ਲੋਕਾਂ ਦੀ ਮਦਦ ਕਰ ਸਕਾਂ, ਉਹਨਾਂ ਨੂੰ ਹੈਲਪ ਕਰ ਸਕਾਂ, ਸਪੋਰਟ ਕਰ ਸਕਾਂ, ਆਈ ਥਿੰਕ ਦੈਟ ਇਜ਼ ਦਾ ਬੈਸਟ ਥਿੰਗ, ਐਂਡ ਇਹ ਮੇਰਾ ਪੈਸ਼ਨ ਵੀ ਸੀਗਾ। 2018 ਤੋਂ ਤੁਹਾਡੀ ਜ਼ਿੰਦਗੀ ਦਾ ਬਦਲਾਵ ਇਹ ਆਇਆ, ਤੁਸੀਂ ਕਿੰਨੇ ਕੁ ਨੌਜਵਾਨਾਂ ਨੂੰ ਪ੍ਰਭਾਵਿਤ ਕਰ ਸਕੇ ਹੋ, ਇਸ ਦੇ ਨਾਲ ਹੀ ਕਿੰਨੇ ਕੁ ਲੋਕਾਂ ਨੂੰ ਰੋਜ਼ਗਾਰ ਦੇ ਸਕੇ? ਰਾਈਟ, ਜੇ ਦੇਖਿਆ ਜਾਵੇ ਤਾਂ ਮੈਨੂੰ ਤਕਰੀਬਨ ਮੈਂ ਅਕਤੂਬਰ 2018 ਤੋਂ ਸ਼ੁਰੂਆਤ ਕੀਤੀ ਸੀ, ਐਂਡ ਕਰਦੇ ਕਰਦੇ ਇਸ ਟਾਈਮ 'ਤੇ ਲੱਖਾਂ ਲੋਕ ਕਨੈਕਟਡ ਹੈ ਸੋਸ਼ਲ ਮੀਡੀਆ 'ਤੇ, ਐਂਡ ਭਾਵੇਂ ਉਹ ਫੇਸਬੁੱਕ ਦੀ ਗੱਲ ਕੀਤੀ ਜਾਵੇ, ਇੰਸਟਾਗ੍ਰਾਮ ਦੀ ਗੱਲ ਕੀਤੀ ਜਾਵੇ, ਲਿੰਕਡਇਨ, ਟਵਿੱਟਰ, ਜੋ ਵੀ ਹੈ, ਲੇਕਿਨ ਉਹਦੇ ਨਾਲ ਨਾਲ ਹਜ਼ਾਰਾਂ ਲੋਕ ਇਹੋ ਜਿਹੇ ਜੋ ਮੇਰੇ ਬਿਜ਼ਨਸ 'ਤੇ ਮੇਰੇ ਨਾਲ ਕਨੈਕਟ ਹੋਏ, ਮੇਰੀ ਆਈਡੀਓਲੋਜੀ ਨਾਲ ਕਨੈਕਟ ਹੋਏ, ਐਂਡ ਉਹਨਾਂ ਵਿੱਚੋਂ ਉਹ ਹਜ਼ਾਰਾਂ ਲੋਕਾਂ ਦੀ ਲਾਈਫ ਚੇਂਜ ਹੋਈ ਹੈ, ਹਜ਼ਾਰਾਂ ਲੋਕਾਂ ਨੂੰ ਮੈਂ ਕਨੈਕਟ ਕਰ ਪਾਇਆ, ਉਹਨਾਂ ਵਿੱਚੋਂ ਮੈਂ ਕਹੂੰਗਾ 100, 200, 300, 400 ਬਹੁਤ ਸਾਰੇ ਇਹੋ ਜਿਹੇ ਲੋਕ ਹੈ ਜੋ ਆਪਦੀ ਡਰੀਮ ਲਾਈਫ ਨੂੰ ਅਚੀਵ ਕਰ ਰਹੇ ਆ। ਅੱਜ ਦੇ ਟਾਈਮ ਮੈਂ ਟਰੈਵਲ ਕਰਦਾ ਰਹਿੰਦਾ, ਘੁੰਮਦਾ ਫਿਰਦਾ ਰਹਿੰਦਾ, ਵੱਖਰੀ ਵੱਖਰੀ ਸਟੇਟਸ ਵਿਜ਼ਿਟ ਕਰਦਾ, ਬਹੁਤ ਚੰਗਾ ਲੱਗਦਾ ਜਦ ਉਹਨਾਂ ਦੇ ਪੇਰੈਂਟਸ ਆ ਕੇ ਯਾਨੀ ਆਸ਼ੀਰਵਾਦ ਦਿੰਦੇ ਆ ਕਿ ਥੈਂਕ ਯੂ ਸੋ ਮੱਚ ਕਿ ਤੁਸੀਂ ਸਾਡੇ ਬੱਚੇ ਨੂੰ ਇੱਕ ਚੰਗੇ ਰਸਤੇ 'ਤੇ ਲੈ ਕੇ ਗਏ ਹੋ, ਕਿ ਉਹਨੂੰ ਇੱਕ ਮੀਨਿੰਗ ਦਿੱਤਾ ਆਪਦੀ ਲਾਈਫ ਦਾ। ਐਂਡ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜੋ ਇਵੇਂ ਫੀਲ ਕਰਾਉਂਦੇ ਆ ਕਿ ਮੈਂ ਇੱਕ ਸੈਲੀਬ੍ਰਿਟੀ ਹਾਂ, ਬਟ ਮੈਂ ਇੱਕ ਆਮ ਜਿਹਾ ਇਨਸਾਨ, ਤੁਹਾਡੇ ਵਰਗਾ ਇਨਸਾਨ ਜੋ ਸੁਪਨੇ ਲੈ ਕੇ ਆਇਆ ਸੀਗਾ ਤੇ ਆਪਦੇ ਸੁਪਨੇ ਵਾਲੀ ਜ਼ਿੰਦਗੀ ਨੂੰ ਜੀ ਰਿਹਾ। ਕਿੰਨਾ ਵਧੀਆ ਲੱਗਦਾ ਨਾ, ਤੁਸੀਂ ਆਪ ਰੋਜ਼ਗਾਰ ਲਈ ਕਰਦੇ ਇੱਥੇ ਉੱਥੇ ਭੱਜਦੇ ਸੀ, ਤੁਸੀਂ ਆਜ ਰੋਜ਼ਗਾਰ ਦਾ ਇੱਕ ਅਵਸਰ ਪ੍ਰਦਾਨ ਕਰ ਰਹੇ ਹੋ ਲੋਕਾਂ ਨੂੰ। ਇਸ ਦੇ ਨਾਲ ਇੱਕ ਹੋਰ ਸਵਾਲ ਹੈ, ਮੈਂ ਸੋਸ਼ਲ ਮੀਡੀਆ 'ਤੇ ਤੁਹਾਡੀ ਫੋਟੋਜ਼ ਜ਼ਰੂਰ ਵੇਖੀਆਂ, ਉੱਥੇ ਕੁੜੀਆਂ ਮੈਨੂੰ ਘਾਟ ਨਜ਼ਰ ਆਈ, ਕਿਉਂਕਿ ਕੁੜੀਆਂ ਦੀ ਘਾਟ ਮੈਨੂੰ ਜਦ ਵੀ ਕਿਤੇ ਨਜ਼ਰ ਆਉਂਦੀ ਹੈ ਨਾ ਮੈਨੂੰ ਚੰਗਾ ਨਹੀਂ ਲੱਗਦਾ। ਰਾਈਟ,
ਇਹ ਗੱਲ ਤੁਸੀਂ ਬਹੁਤ ਪਤੇ ਦੀ ਕਰੀ ਹੈ ਤੇ ਕਦੇ ਕਦੇ ਮੈਂ ਵੀ ਚਿੰਤਿਤ ਹੁੰਦਾ ਇਸ ਗੱਲ ਤੇ ਇਹੋ ਜੀ ਗੱਲ ਨਹੀਂ ਕਿ ਸਾਡੇ ਨਾਲ ਕੁੜੀਆਂ ਨਹੀਂ ਕਨੈਕਟਡ ਮੈਂ ਕਹੂੰਗਾ ਬਹੁਤ ਕੁੜੀਆਂ ਕਨੈਕਟਡ ਆ ਸਿਰਫ ਇੰਡੀਆ ਤੋਂ ਨਹੀਂ ਬਲਕਿ ਅਬਰੋਡ ਤੋਂ ਵੀ ਕਨੈਕਟਡ ਨੇ ਇੰਡੀਆ ਦੇ ਹਰ ਇੱਕ ਸਟੇਟ ਤੋਂ ਕੁੜੀਆਂ ਹੈਗੀਆਂ ਐਂਡ ਕੁਛ ਇਹੋ ਜਿਹੀਆਂ ਜਿਨ੍ਹਾਂ ਨੇ ਬਹੁਤ ਆਊਟ ਪਰਫੋਰਮ ਕੀਤਾ ਐਂਡ ਉਹਨਾਂ ਨੇ ਮੁੰਡਿਆਂ ਨੂੰ ਵੀ ਪਿੱਛੇ ਛੱਡਤਾ ਲੇਕਿਨ ਜੇ ਰੇਸ਼ੋ ਦੀ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਕੁੜੀਆਂ ਘੱਟ ਹੈ ਮੈਂ ਵੀ ਇਸ ਗੱਲ ਦੇ ਉੱਤੇ ਕੰਮ ਕਰ ਰਿਹਾ ਕੋਸ਼ਿਸ਼ ਕਰ ਰਿਹਾ ਕਿ ਮੈਕਸੀਮਮ ਕੁੜੀਆਂ ਨੂੰ ਓਪਰਚੁਨਿਟੀ ਦਿੱਤੀ ਜਾਵੇ ਕਿਤੇ ਨਾ ਕਿਤੇ ਪੇਰੈਂਟਸ ਅਲਾਊ ਨਹੀਂ ਕਰਦੇ ਸੋਸਾਇਟੀ ਨਹੀਂ ਅਲਾਊ ਕਰਦੀ ਉਹ ਕਹਿੰਦੇ ਆ ਕਿ ਤੁਸੀਂ ਯਾਨੀ ਬਸ ਆਮ ਜੇ ਰਹਿ ਜਾਓ ਤੁਸੀਂ ਕਿਉਂ ਕਰਨਾ ਹੈ ਆਪਦੀ ਡਿਗਰੀ ਕਰੋ ਡਿਗਰੀ ਕਰਕੇ ਨੌਕਰੀ ਲੈ ਲਓ ਕਈ ਤਾਂ ਕਹਿੰਦੇ ਨੌਕਰੀ ਵੀ ਕਿਉਂ ਲੈਣੀ ਹੈ ਬਸ ਆਪਦਾ ਯਾਨੀ ਪੜ੍ਹਾਈ ਲਿਖਾਈ ਕਰਕੇ ਤੁਹਾਡਾ ਵਿਆਹ ਕਰ ਦੇਣਾ ਅਤੇ ਤੁਹਾਨੂੰ ਤੁਸੀਂ ਆਪਦੇ ਦੂਜੇ ਘਰ ਜਾ ਕੇ ਜੋ ਮਰਜ਼ੀ ਕਰਿਓ ਐਂਡ ਉੱਥੇ ਜਾ ਕੇ ਵੀ ਉਹਨਾਂ ਨੂੰ ਕੋਈ ਫਰੀਡਮ ਨਹੀਂ ਮਿਲਦੀ ਮੈਂ ਕਹਿੰਦਾ ਕਿ ਭਗਤ ਸਿੰਘ ਕਹਿੰਦੇ ਸੀਗੇ ਕਿ ਪੂਰਨ ਸਵਰਾਜ ਲੈ ਕੇ ਆਉਣਾ ਸਵਰਾਜ ਤਾਂ ਮਿਲ ਗਿਆ ਪੂਰਨ ਸਵਰਾਜ ਹਜੇ ਤੱਕ ਨਹੀਂ ਮਿਲਿਆ ਅਸੀਂ ਆਪਦੀ ਆਈਡੀਓਲੋਜੀ ਨੂੰ ਛੱਡ ਪਏ ਅਸੀਂ ਇੱਕ ਏਕਤਾ ਨਹੀਂ ਲੈ ਕੇ ਆ ਪਾਏ ਹਜੇ ਤੱਕ ਹਰ ਇੱਕ ਇਨਸਾਨ ਇੱਕ ਦੂਜੇ ਦੀ ਟੰਗਾ ਵੱਢਣ ਨੂੰ ਕੰਮ ਕਰ ਰਿਹਾ ਦੂਜੀ ਥਾਂ 'ਤੇ ਦੇਖਿਆ ਜਾਵੇ ਤਾਂ ਕੁੜੀਆਂ ਮੁੰਡਿਆਂ ਦਾ ਯਾਨੀ ਜੇ ਜੈਂਡਰ ਡਿਫਰੈਂਸ ਦੀ ਗੱਲ ਕੀਤੀ ਜਾਵੇ ਉਹ ਵੀ ਬਹੁਤ ਜ਼ਿਆਦਾ ਐਜੂਕੇਸ਼ਨ ਵਾਈਜ਼ ਵੀ ਪ੍ਰੋਫੈਸ਼ਨਲ ਲਾਈਫ 'ਚ ਵੀ ਅਤੇ ਹਰ ਇੱਕ ਥਾਂ 'ਤੇ ਮੈਂ ਕਹਿੰਦਾ ਹਰ ਇੱਕ ਇਨਸਾਨ ਦੇ ਕੋਲ ਇਕੁਅਲ ਓਪਰਚੁਨਿਟੀ ਹੈ ਰੱਬ ਨੇ ਉਹਨੂੰ ਸਾਰੀਆਂ ਚੀਜ਼ਾਂ ਦਿੱਤੀਆਂ ਤਾਂ ਕਿਉਂ ਨਾ ਇਸ ਸੋਸਾਇਟੀ 'ਚ ਵੀ ਇਕੁਅਲ ਦਰਜਾ ਮਿਲੇ ਐਂਡ ਮੈਂ ਚਾਹੂੰਗਾ ਕਿ ਜ਼ਿਆਦਾ ਤੋਂ ਜ਼ਿਆਦਾ ਕੁੜੀਆਂ ਕਨੈਕਟ ਹੋਣ ਅਤੇ ਅਸੀਂ ਉਹਨਾਂ ਦੇ ਇੱਕ ਚੰਗਾ ਭਵਿੱਖ ਬਣਾ ਸਕੀਏ ਜੇ ਉਹਦੇ 'ਚ ਮੈਂ ਕੋਈ ਕੰਟਰੀਬਿਊਸ਼ਨ ਕਰ ਪਾਇਆ ਤਾਂ ਮੈਨੂੰ ਲੱਗਦਾ ਮੇਰੀ ਜ਼ਿੰਦਗੀ ਦਾ ਯਾਨੀ ਇੱਕ ਪਾਰਟ ਤਾਂ ਸਫਲ ਹੋ ਜੂਗਾ ਇੱਥੇ ਦਰਸ਼ਕ ਸੋਚ ਰਹੇ ਹੋਣਗੇ ਕਿ ਤੁਸੀਂ ਕੀ ਕੰਮ ਕਰਦੇ ਹੋ ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿਉਂਕਿ ਮਾਈਟ ਵੀ ਇਸ ਇੰਟਰਵਿਊ ਦੇ ਬਾਅਦ ਬਹੁਤ ਸਾਰੇ ਲੋਕ ਤੁਹਾਡੇ ਨਾਲ ਜੁੜਨ ਦੀ ਕੋਸ਼ਿਸ਼ ਕਰਨ ਕਿਉਂਕਿ ਕੋਵਿਡ-19 ਦੇ ਚੱਲਦੇ ਬਹੁਤ ਸਾਰੇ ਲੋਕਾਂ ਦੀ ਨੌਕਰੀਆਂ ਚੱਲ ਗਈਆਂ ਹਨ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਪੇਸ਼ੈਂਸ ਲੈਵਲ ਨੂੰ ਖਤਮ ਹੋ ਗਿਆ ਹੈ ਸੁਸਾਈਡ ਬਹੁਤ ਜ਼ਿਆਦਾ ਹੋ ਰਹੇ ਨੇ ਪਰੇਸ਼ਾਨੀਆਂ ਅਗਰ ਪੈਸਿਆਂ ਦੀ ਕਹੀਏ ਬਹੁਤ ਜ਼ਿਆਦਾ ਕਿਉਂਕਿ ਐਟ ਦ ਐਂਡ ਇਫ ਯੂ ਹੈਵ ਦ ਮਨੀ ਯੂ ਕੈਨ ਅਚੀਵ ਐਨੀਥਿੰਗ ਰਾਈਟ ਮੈਂ ਇੱਥੇ ਕਹੂੰਗਾ ਕਿ ਜੋ ਮੇਰਾ ਬਿਜ਼ਨਸ ਹੈ ਮੇਰੇ ਕੋਲ ਇੱਕ ਬਿਜ਼ਨਸ ਓਪਰਚੁਨਿਟੀ ਹੈ ਮੈਂ ਬਿਜ਼ਨਸ ਪਲੈਟਫਾਰਮ ਪ੍ਰੋਵਾਈਡ ਕਰਦਾ ਮੈਂ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਵੀ ਹਾਂ ਮੈਂ ਇੱਕ ਮੋਟੀਵੇਸ਼ਨਲ ਸਪੀਕਰ ਵੀ ਹਾਂ ਮੈਂ ਇੱਕ ਬਿਜ਼ਨਸ ਓਨਰ ਵੀ ਹੈਗਾ ਐਂਡ ਕਿਤੇ ਨਾ ਕਿਤੇ ਮੇਰੀ ਜੋ ਔਰਗਨਾਈਜੇਸ਼ਨ ਹੈ ਵੈਫ ਔਨਟਰਪਨੋਰ ਉਹਦਾ ਮਿਸ਼ਨ ਹੈਗਾ ਮੈਕਸੀਮਮ ਯੰਗ ਔਨਟਰਪਨੋਰਸ ਨੂੰ ਪ੍ਰੋਡਿਊਸ ਕਰਨਾ ਐਂਡ ਉਹਦੇ ਲਈ ਅਸੀਂ ਇੱਕ ਇਹੋ ਜਿਹਾ ਪਲੈਟਫਾਰਮ ਫਾਈਂਡ ਆਊਟ ਕੀਤਾ ਜਿੱਥੇ ਮਿਨੀਮਮ ਇਨਵੈਸਟਮੈਂਟਸ ਲਾ ਕੇ ਤੁਸੀਂ ਆਪਦੇ ਐਜੂਕੇਸ਼ਨ ਆਪਦੀ ਜੋਬ ਆਪਦੇ ਘਰ ਬੈਠ ਕੇ ਕੰਮ ਕਰ ਸਕਦੇ ਹੋ ਜਸਟ ਥਰੂ ਯੋਰ ਮੋਬਾਈਲ ਫੋਨ ਐਂਡ ਜੇ ਕੋਈ ਉਹਦੇ ਵਿੱਚ ਇੰਟਰਸਟਿਡ ਹੈ ਐਂਡ ਉਹਨਾਂ ਨੂੰ ਲੱਗਦਾ ਹੈ ਕਿ ਮੈਂ ਉਹਨਾਂ ਦੀ ਹੈਲਪ ਕਰ ਸਕਦਾ ਔਰ ਦੇ ਵਾਂਟ ਟੂ ਲਿਵ ਦ ਕਾਇੰਡ ਆਫ ਲਾਈਫ ਦੈਟ ਆਈ ਐਮ ਲਿਵਿੰਗ ਯੂ ਆਰ ਆਲਵੇਜ਼ ਵੈਲਕਮ ਮੈਂ ਇਹ ਨਹੀਂ ਕਹੂੰਗਾ ਕਿ ਸਿਰਫ ਤੁਸੀਂ ਮੇਰੇ ਨਾਲ ਆ ਕੇ ਸਟਾਰਟਅਪ ਕਰੋ ਜੁਆਇਨ ਕਰੋ ਮੇਰੇ ਬਿਜ਼ਨਸ ਦਾ ਪਾਰਟ ਬਣੋ ਆਈ ਡੋਂਟ ਵਾਂਟ ਦੈਟ ਮੈਂ ਇਹ ਚਾਹੁੰਦਾ ਕਿ ਮੈਂ ਮੈਕਸੀਮਮ ਲੋਕਾਂ ਨੂੰ ਉਹਨਾਂ ਦੇ ਡ੍ਰੀਮਸ ਤੱਕ ਉਹਨਾਂ ਦੇ ਪੈਸ਼ਨ ਨਾਲ ਕਨੈਕਟ ਕਰ ਪਾਵਾਂ ਕਿਉਂਕਿ ਪੈਸ਼ਨ ਪ੍ਰੋਫੈਸ਼ਨ ਵੋਕੇਸ਼ਨ ਅਤੇ ਮਿਸ਼ਨ ਇਹ ਚਾਰ ਪਾਰਟਸ ਹੁੰਦੇ ਆ ਜਿਸ ਚੀਜ਼ 'ਤੇ ਤੁਸੀਂ ਚੰਗੇ ਹੋ ਅਤੇ ਤੁਹਾਨੂੰ ਕੰਮ ਕਰਨਾ ਚੰਗਾ ਲੱਗਦਾ ਉਹ ਤੁਹਾਡਾ ਪੈਸ਼ਨ ਹੈ ਐਂਡ ਸੁਸਾਇਟੀ ਸਾਡਾ ਪੈਸ਼ਨ ਖਤਮ ਕਰ ਦਿੰਦੀ ਹੈ ਉਹ ਕਹਿੰਦੀ ਹੈ ਪ੍ਰੋਫੈਸ਼ਨ ਕਰੋ ਪੜ੍ਹ ਲਿਖ ਕੇ ਨੌਕਰੀ ਕਰ ਲਓ ਲੇਕਿਨ ਉਹ ਕਿਉਂਕਿ ਪੈਸ਼ਨ ਨਹੀਂ ਹੈ ਹੁਣ ਮੈਂ ਆਪਦਾ ਕੰਮ ਪੈਸ਼ਨ ਨਾਲ ਕਰ ਰਿਹਾ ਮੈਂ ਸਕਸੈਸਫੁਲ ਹਾਂ ਐਵੇਂ ਬਹੁਤ ਸਾਰੇ ਲੋਕ ਹੋਣਗੇ ਜੋ ਇਹੀ ਕੰਮ ਕਰਦੇ ਹੋਣਗੇ ਲੇਕਿਨ ਪੈਸ਼ਨ ਨਹੀਂ ਹੈ ਤਾਂ ਉਹ ਸਕਸੈਸਫੁਲ ਨਹੀਂ ਹੈ ਐਂਡ ਐਟ ਦੀ ਐਂਡ ਇੱਕ ਮਿਸ਼ਨ ਹੈ ਮੈਕਸੀਮਮ ਯੰਗਸਟਰ ਨੂੰ ਇੱਕ ਚੰਗੇ ਰਸਤੇ 'ਤੇ ਲੈ ਕੇ ਆਉਣਾ ਫਾਈਨੈਂਸ਼ੀਅਲ ਐਜੂਕੇਸ਼ਨ ਫਾਈਨੈਂਸ਼ੀਅਲ ਫਰੀਡਮ ਪ੍ਰਦਾਨ ਕਰਨਾ ਐਂਡ ਜੇ ਉਹ 'ਚ ਮੈਂ ਕਿਸੇ ਦੀ ਵੀ ਹੈਲਪ ਕਰ ਸਕਦਾ ਤਾਂ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ ਇੱਕ ਸਵਾਲ ਹੈਗਾ ਮੇਰਾ ਐਕਚੁਅਲੀ ਕਹਿੰਦੇ ਯੰਗ ਨੌਜਵਾਨਾਂ ਦੇ ਵਿੱਚ ਫਾਇਰ ਹੁੰਦੀ ਹੈ ਵਾਈ ਨੋਟ ਦ ਪੀਪਲ ਹੁਣ ਆਪਣੇ 25 ਜਾਂ 30 ਦੇ ਜਾਂ 40 ਦੇ ਆਲੇ ਦੁਆਲੇ ਹਨ ਕਿਉਂਕਿ ਉਹਨਾਂ ਨੇ ਵੀ ਬਹੁਤ ਕੁਝ ਦੇਖਿਆ ਹੈ ਕਿਉਂਕਿ ਉਹਨਾਂ ਦੀ ਵੀ ਨੌਕਰੀਆਂ ਗਈ ਉਹਨਾਂ ਨੇ ਅਭੀ ਆਪਣੇ ਬੱਚੇ ਪਾਲਣੇ ਹੈਗੇ ਆ ਉਹਨਾਂ ਦੇ ਲਈ ਕੀ ਕੁਛ ਹੈਗਾ ਉਹਨਾਂ ਲਈ ਵੀ ਸਭ ਕੁਛ ਹੈ ਯਾਨੀ ਕੋਈ ਐਵੇਂ ਏਜ ਲਿਮਿਟ ਨਹੀਂ ਹੈ ਕਿ ਕੋਈ ਨਹੀਂ ਕਰ ਸਕਦਾ ਐਵਰੀਬਡੀ ਕੈਨ ਡੂ ਇਟ ਬਟ ਮੇਜਰਲੀ ਕਿਉਂਕਿ ਇੰਡੀਆ ਵਿੱਚ ਪਾਪੂਲੇਸ਼ਨ ਯੰਗਸਟਰਸ ਹੀ ਜ਼ਿਆਦਾ ਮੈਂ ਵੀ ਇੱਕ ਯੰਗ ਹੈ ਅਤੇ ਮੇਰੇ ਨਾਲ ਉਹੋ ਜਿਹੀ ਲਾਈਕ ਮਾਈਂਡਡ ਲੋਕ ਜ਼ਿਆਦਾ ਕਨੈਕਟ ਹੁੰਦੇ ਆ ਲੇਕਿਨ ਹਾਂ ਯਾਨੀ ਜੇ ਤੁਹਾਡੀ ਉਮਰ ਮੈਂ ਕਹਿੰਦਾ ਉਮਰ ਜ਼ਰੂਰੀ ਨਹੀਂ ਹੈ ਕਿ ਤੁਸੀਂ ਏਜ ਦੇ ਨਾਲ ਯੰਗ ਹੁੰਦੇ ਹੋ ਤੁਹਾਡਾ ਜੇ ਮਾਇੰਡ ਸੈੱਟ ਯੰਗ ਹੈ ਦੈਨ ਯੂ ਆਰ ਆਲਵੇਜ਼ ਯੰਗ
ਜੇ ਮੈਂ ਦੇਖਿਆ ਇਹੋ ਜਿਹੇ ਲੋਕ ਜੋ 80 90 ਸਾਲ ਦੀ ਏਜ 'ਚ ਵੀ ਆ ਕੇ ਬਹੁਤ ਕੁਝ ਕਰ ਜਾਂਦੇ ਆ। ਰੇਕ ਰੋਕ ਨੂੰ ਦੇਖ ਲਓ ਤੁਸੀਂ, ਯਾਨੀ 60s ਦੀ ਏਜ ਵਿੱਚ ਜਾ ਕੇ ਉਹਨੇ ਯਾਨੀ ਆਰਗੇਨਾਈਜੇਸ਼ਨਸ ਬਿਲਡ ਕੀਤੀਆਂ, ਤੁਸੀਂ ਕਿੰਨੇ ਸਾਰੇ ਲੋਕਾਂ ਨੂੰ ਦੇਖੋਗੇ। ਆਏ ਸੀ, ਮੈਂ ਇੰਸਪਾਇਰ ਹੁੰਦਾ ਬਿਲ ਗੇਟਸ ਤੋਂ, ਅੱਜ ਵੀ ਕਿੰਨਾ ਕੰਮ ਕਰਦੇ ਆ, ਰਾਈਟ, ਕਿੰਨਾ ਯਾਨੀ ਸਕਸੈਸਫੁਲ ਹੋ ਰਿਹਾ। ਇੰਨੇ ਸਾਰੇ ਲੋਕ ਹੈ, ਮੈਂ ਇੱਕ ਇਹੋ ਜਿਹਾ ਮਾਡਲ ਦੇਖਿਆ ਜੋ ਜਿਹਦੇ ਬਾਲ ਚਿੱਟੇ ਆ ਗਏ, ਫਿਰ ਜਾ ਕੇ ਉਹ ਮਾਡਲਿੰਗ 'ਚ ਆਏ ਐਂਡ ਹੀ ਸਕਸੈਸਫੁਲ। ਸੋ ਏਜ ਇਜ਼ ਨੋਟ ਅ ਲਿਮਿਟ, ਤੁਸੀਂ ਆਪਦੇ ਆਪ ਨੂੰ ਕਦੇ ਨਹੀਂ ਰੋਕਣਾ, ਤੁਸੀਂ ਜੋ ਕਰਨਾ ਚਾਹੁੰਦੇ ਤੁਸੀਂ ਕਰੋ, ਐਂਡ ਉਹਦੇ ਲਈ ਮੇਰੇ ਵੱਲੋਂ ਕੋਈ ਸਪੋਰਟ ਮਿਲਦੀ ਹੈ, ਮੈਂ ਕੁਝ ਕਰ ਸਕਦਾ, ਆਈ ਵੁੱਡ ਲਵ ਟੂ ਡੂ ਦੈਟ। ਬਹੁਤ ਬਹੁਤ ਧੰਨਵਾਦ, ਕਿਉਂਕਿ ਮੈਨੂੰ ਲੱਗਦਾ ਕਿ ਇੱਥੇ ਦਰਸ਼ਕਾਂ ਨੂੰ ਵੀ ਪਤਾ ਚੱਲ ਗਿਆ ਹੋਵੇਗਾ ਕਿ ਆਪਾਂ ਸੁਪਨਿਆਂ ਦੇ ਪਿੱਛੇ ਬਹੁਤ ਭੱਜਦੇ ਹਨ, ਉਹਨਾਂ ਨੂੰ ਪਾਉਣ ਦੇ ਲਈ ਬਹੁਤ ਭੱਜਦੇ ਹਨ, ਪਰ ਠਹਿਰ ਟਿਕ ਕੇ ਸੋਚ ਵਿਚਾਰ ਕੇ ਆਪਣੀ ਜ਼ਿੰਦਗੀ ਨੂੰ ਆਪਾਂ ਇੱਕ ਨਵੀਂ ਰਾਂਚ ਦੇ ਸਕਦੇ ਨੇ। ਕਿਉਂਕਿ ਗੁਰਸੇਵਕ ਪਹਿਲੇ ਪੱਤਰਕਾਰ ਸੀ, ਹੁਣ ਐਂਟਰਪ੍ਰੀਨਿਓਰ ਨੇ, ਹੁਣ ਸ਼ਾਇਦ ਮੈਂ ਵੀ ਇਹਨਾਂ ਨਾਲ ਗੱਲਬਾਤ ਕਰਾਂਗੀ, ਦੇਖਦੀ ਹਾਂ ਮੈਂ ਵੀ ਆਪਣਾ ਪ੍ਰੋਫੈਸ਼ਨ ਨਾ ਚੇਂਜ ਕਰ ਲਾਂ। ਤੁਸੀਂ ਵੇਖਦੇ ਰਹੋ ਬਾਬੂ ਸ਼ਾਹੀ।